Hello everyone, my name is Satinder Sati and welcome to my soul blogs. And today's topic is let the things go. ਸਾਨੂੰ ਜ਼ਿੰਦਗੀ ਦੇ ਵਿੱਚ ਕਾਮਯਾਬੀ ਕਿਉਂ ਨਹੀਂ ਮਿਲਦੀ ਜਾਂ ਸਾਨੂੰ ਰਿਸ਼ਤਿਆਂ ਦੇ ਵਿੱਚ ਕਾਮਯਾਬੀ ਕਿਉਂ ਨਹੀਂ ਮਿਲਦੀ ਜਾਂ ਫਿਰ ਕੁਦਰਤ ਸਾਡੇ 'ਤੇ ਕਈ ਵਾਰ ਮਿਹਰਬਾਨ ਕਿਉਂ ਨਹੀਂ ਹੁੰਦੀ ਜਦਕਿ ਸਾਡੇ 'ਚ ਸਭ ਕੁਛ ਹੁੰਦਾ ਅਸੀਂ ਕਿਸੇ ਦਾ ਬੁਰਾ ਨਹੀਂ ਕਰਦੇ ਅਸੀਂ ਜੀਵਨ 'ਚ ਸਭ ਦੀ ਹੈਲਪ ਕੀਤੀ ਹੁੰਦੀ ਹੈ ਮੈਂ ਇਹ ਐਕਸਪੀਰੀਅੰਸ ਕੀਤਾ ਹੈ ਕਿ ਕੁਛ ਚੀਜ਼ਾਂ ਜਿਹੜੀਆਂ ਨੇ ਸਾਡੇ ਸਾਨੂੰ ਸਿਖਾਈਆਂ ਨਹੀਂ ਜਾਂਦੀਆਂ ਜਾਂ ਕੁਛ ਚੀਜ਼ਾਂ ਦੇ ਵਿੱਚ ਸਾਨੂੰ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਇਹ ਵੀ ਸਿੱਖੋ ਉਹ ਵੀ ਸਿੱਖੋ ਇਹ ਕੰਮ ਵੀ ਤੁਸੀਂ ਜ਼ਰੂਰ ਕਰਨਾ ਤੁਹਾਨੂੰ ਚੰਗੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੇ ਤੁਹਾਨੂੰ ਐਕਸਰਸਾਈਜ਼ ਕਰਨੀ ਚਾਹੀਦੀ ਹੈ ਤੁਹਾਨੂੰ ਇੱਕ ਬਿਹਤਰ ਹਿਊਮਨ ਬੀਇੰਗ ਬਣਨਾ ਚਾਹੀਦਾ ਹੈ ਮੈਂ ਇਹਨਾਂ ਸਭ ਚੀਜ਼ਾਂ ਦੇ ਨਾਲ ਸਹਿਮਤ ਹਾਂ ਪਰ ਮੈਨੂੰ ਇੱਕ ਚੀਜ਼ ਜਿਹੜੀ ਲੱਗਦੀ ਹੈ ਕਿ ਅਗਰ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋਣਾ ਜਾਂ ਰਿਸ਼ਤਿਆਂ ਦੇ ਵਿੱਚ ਪਰਿਪੱਕ ਹੋਣਾ ਤਾਂ ਇੱਕ ਚੀਜ਼ ਬਹੁਤ ਜ਼ਰੂਰੀ ਹੈ ਫੜਨ ਦੀ ਬਜਾਏ ਛੱਡਣਾ ਸਿੱਖਣਾ ਚਾਹੀਦਾ ਛੱਡਣਾ ਆਪਣੀ ਈਗੋ ਨੂੰ ਆਪਣੇ ਅਹੰਕਾਰ ਨੂੰ ਆਪਣੇ ਮੋਹ ਨੂੰ ਅਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੀਆਂ ਤੁਹਾਡੇ ਨਾਲ ਜੁੜੀਆਂ ਹੋਈਆਂ ਨੇ ਕਹਿੰਦੇ ਪਰਮਾਤਮਾ ਦੀ ਪ੍ਰਾਪਤੀ ਉਦੋਂ ਨਹੀਂ ਹੁੰਦੀ ਜਦੋਂ ਤੁਸੀਂ ਦਿਨ ਰਾਤ ਭਗਤੀ ਕਰਦੇ ਹੋ ਜਾਂ ਤੁਸੀਂ ਉਸਨੂੰ ਪਾਉਣ ਦੀ ਕੋਸ਼ਿਸ਼ ਕਰਦੇ ਹੋ ਪਰਮਾਤਮਾ ਉਦੋਂ ਤੁਹਾਨੂੰ ਆ ਕੇ ਮਿਲਦਾ ਹੈ ਜਦੋਂ ਤੁਸੀਂ ਜੋ ਕੁਛ ਇਸ ਸੰਸਾਰ ਦੇ ਵਿੱਚ ਇਕੱਠਾ ਕੀਤਾ ਹੋਇਆ ਚਾਹੇ ਤੁਹਾਡਾ ਅਹੰਕਾਰ ਹੈ ਚਾਹੇ ਚੀਜ਼ਾਂ ਨੇ ਜਦੋਂ ਇੱਕ ਵਾਰ ਤੁਸੀਂ ਕਹਿ ਦਿੰਦੇ ਹੋ ਨਾ ਕਿ ਹਾਂ ਮੈਂ ਛੱਡ ਦਿੱਤਾ ਹੈ ਮੈਨੂੰ ਕੁਛ ਨਹੀਂ ਚਾਹੀਦਾ ਤੇਰੀ ਸੇਵਾ ਅਤੇ ਉਦੋਂ ਤੁਹਾਨੂੰ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ ਤੁਸੀਂ ਕਿਸੇ ਵੀ ਵੇਦ ਦੇ ਵਿੱਚ ਕਿਸੇ ਵੀ ਗ੍ਰੰਥ 'ਚ ਵੀ ਪੜ੍ਹ ਸਕਦੇ ਹੋ ਉਸੇ ਤਰ੍ਹਾਂ ਅਗਰ ਰਿਸ਼ਤਿਆਂ ਦੇ ਵਿੱਚ ਨਾਕਾਮਯਾਬੀ ਹੋ ਰਹੀ ਹੈ ਤੁਸੀਂ ਮਾਂ ਪਿਓ ਤੁਹਾਡੇ ਬੱਚੇ ਤੁਹਾਡੇ ਕਹਿਣੇ ਤੋਂ ਬਾਹਰ ਨੇ ਤੁਸੀਂ ਵਾਈਫ ਹੋ ਤੁਹਾਡੇ ਹਸਬੈਂਡ ਤੁਹਾਡੇ ਅਨੁਸਾਰ ਨਹੀਂ ਚੱਲ ਰਹੇ ਤੁਸੀਂ ਹਸਬੈਂਡ ਹੋ ਤੁਹਾਡੀ ਵਾਈਫ ਤੁਹਾਡੇ ਅਨੁਸਾਰ ਨਹੀਂ ਚੱਲ ਰਹੀ ਜਾਂ ਪਰਿਵਾਰ ਤੁਹਾਡੇ ਅਨੁਸਾਰ ਨਹੀਂ ਚੱਲ ਰਿਹਾ ਅਤੇ ਮੈਂ ਦੇਖਿਆ ਕਿ ਉਹਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਕੰਮ ਕਰਨ ਦੀ ਜਿਹੜੀ ਗੱਲ ਹੈ ਉਹ ਇਹ ਹੈ ਕਿ ਤੁਸੀਂ ਛੱਡਣਾ ਸਿੱਖਣਾ ਚਾਹੀਦਾ ਕਿ ਅਗਰ ਕਿਧਰੇ ਲੜਾਈ ਹੋ ਜਾਵੇ ਤਾਂ ਉੱਥੇ ਛੱਡ ਦੇਣਾ ਆਪਣੇ ਆਰਗਿਊਮੈਂਟ ਨੂੰ ਛੱਡ ਦੇਣਾ ਇਕੱਠਾ ਕਰਕੇ ਰੱਖਣਾ ਕਿ ਉਹ ਕੰਟਰੋਲਿੰਗ ਜਿਹੜੀ ਸਾਡੀ ਨੇਚਰ ਹੁੰਦੀ ਹੈ ਕਿ ਉਹ ਮੈਨੂੰ ਇਹ ਵੀ ਚਾਹੀਦਾ ਮੈਨੂੰ ਉਹ ਵੀ ਚਾਹੀਦਾ ਅਗਰ ਤੁਸੀਂ ਉਹਦੇ ਨੂੰ ਛੱਡਣਾ ਸ਼ੁਰੂ ਕਰਦੇ ਹੋ ਆਪਣੇ ਬੱਚਿਆਂ ਦੇ ਵਿੱਚ ਹੀ ਅਗਰ ਤੁਸੀਂ ਇਹ ਨਹੀਂ ਕਰਨਾ ਉਹ ਨਹੀਂ ਕਰਨਾ ਬੱਚੇ ਨੂੰ ਸਮਝਾਉਣਾ ਇੱਕ ਵੱਖਰੀ ਚੀਜ਼ ਹੁੰਦੀ ਹੈ ਪਰ ਕਿਉਂਕਿ ਤੁਸੀਂ ਆਪਣੇ ਤਜ਼ਰਬੇ ਉਹਦੇ ਉੱਤੇ ਥੋਪ ਰਹੇ ਹੁੰਦੇ ਹੋ ਅਗਰ ਤੁਸੀਂ ਉਹ ਨਾ ਥੋਪਣ ਦੀ ਬਜਾਏ ਸਿਰਫ ਉਹਨੂੰ ਗਾਈਡ ਕਰ ਦੇਵੋ ਕਿ ਮੈਨੂੰ ਇਹ ਠੀਕ ਲੱਗਦਾ ਬਾਕੀ ਜੋ ਤੇਰੀ ਮਰਜ਼ੀ ਹੈ ਔਰ ਉਹਨੂੰ ਉੱਡਣ ਲਈ ਥੋੜ੍ਹਾ ਜਿਹਾ ਅਸਮਾਨ ਦੇਵੋ ਅਤੇ ਮੈਨੂੰ ਲੱਗਦਾ ਹੈ ਕਿ ਤੁਹਾਡੇ ਥੋੜ੍ਹੇ ਜਿਹੇ ਉਹ ਜਗ੍ਹਾ ਛੱਡਣ ਦੇ ਨਾਲ ਉਹ ਹੋਰ ਉੱਚਾ ਉੱਡੇਗਾ ਰਿਸ਼ਤੇ ਵੀ ਇਸੇ ਤਰ੍ਹਾਂ ਦੇ ਹੁੰਦੇ ਨੇ ਜੇ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਈਗੋ ਛੱਡ ਦਈਏ ਥੋੜ੍ਹਾ ਜਿਹਾ ਅਹੰਕਾਰ ਛੱਡ ਜਾਈਏ ਥੋੜ੍ਹਾ ਜਿਹਾ ਅਹਿਮ ਛੱਡ ਦਈਏ ਜਾਂ ਫਿਰ ਬਹੁਤਾ ਮੋਹ ਛੱਡ ਦਈਏ ਅਤੇ ਉਸ ਰਿਸ਼ਤੇ ਨੂੰ ਇੱਕ ਜਗ੍ਹਾ ਦਈਏ ਉਸਨੂੰ ਨੈਚੁਰਲੀ ਪਨਪਣ ਦਈਏ ਕੁਦਰਤ ਨੇ ਬੜੇ ਖੂਬਸੂਰਤ ਨਿਜ਼ਾਮ ਬਣਾਇਆ ਹੈ ਕਈ ਵਾਰੀ ਤੁਸੀਂ ਦੇਖਿਆ ਕਿ ਕਈ ਬੀਜ ਹੁੰਦੇ ਨੇ ਕਈ ਪੌਦੇ ਹੁੰਦੇ ਨੇ ਉਹਨਾਂ ਦੀ ਅਸੀਂ ਬੜੀ ਦੇਖਭਾਲ ਕਰਦੇ ਹਾਂ ਅਤੇ ਉਹ ਥੋੜ੍ਹੀ ਦੇਰ ਪਿੱਛੋਂ ਮੁਰਝਾ ਜਾਂਦੇ ਨੇ ਪਰ ਉਹਨੇ ਪਨਪਦੇ ਨਹੀਂ ਅਸੀਂ ਕਹਿੰਦੇ ਅਸੀਂ ਇੰਨਾ ਮਹਿੰਗਾ ਬੂਟਾ ਲਿੱਤਾ ਸੀ ਇੰਨੀ ਕੇਅਰ ਕੀਤੀ ਸੀ ਪਰ ਫਿਰ ਵੀ ਲੱਗਾ ਨਹੀਂ ਪਰ ਜੰਗਲਾਂ ਦੇ ਵਿੱਚ ਬੀਜ ਐਵੇਂ ਸੁੱਟੇ ਜਾਂਦੇ ਨੇ ਐਵੇਂ ਕੋਈ ਪਾਣੀ ਵੀ ਨਹੀਂ ਦਿੰਦਾ ਕੋਈ ਉਹਨਾਂ ਦੀ ਕੇਅਰ ਨਹੀਂ ਕਰਦਾ ਪਰ ਉਹ ਵੱਡੇ ਘਨੇ ਦਰਖਤ ਬਣ ਜਾਂਦੇ ਨੇ ਫਲਦਾਰ ਦਰਖਤ ਬਣ ਜਾਂਦੇ ਨੇ ਕਿਉਂਕਿ ਉਹਨਾਂ ਦੀ ਰੱਖਿਆ ਕੁਦਰਤ ਕਰਦੀ ਹੈ ਕੁਦਰਤ ਉਹਨਾਂ ਨੂੰ ਪਨਪਣ ਦਾ ਖਿੜਨ ਦਾ ਮੌਕਾ ਦਿੰਦੀ ਹੈ ਇਸੇ ਤਰ੍ਹਾਂ ਅਗਰ ਕੁਦਰਤ ਦੇ ਨਿਯਮ ਨੂੰ ਸਮਝਣਾ ਸ਼ੁਰੂ ਕਰੋ ਔਰ ਥੋੜ੍ਹੀਆਂ ਜਿਹੀਆਂ ਚੀਜ਼ਾਂ ਨੂੰ ਛੱਡਣਾ ਸ਼ੁਰੂ ਕਰੋ ਸੰਗਠਿਤ ਨਹੀਂ ਕਰਨਾ ਛੱਡਣਾ ਹੈ ਛੱਡਣ ਨਾਲ ਤੁਹਾਨੂੰ ਵੀ ਸਕੂਨ ਮਿਲੇਗਾ ਅਗਲੇ ਨੂੰ ਵੀ ਸਕੂਨ ਮਿਲੇਗਾ ਔਰ ਰਿਸ਼ਤੇ ਜਿਹੜੇ ਨੇ ਉਹ ਕੁਦਰਤੀ ਭਾਵ ਦੇ ਵਿੱਚ ਕੁਦਰਤੀ ਮਾਹੌਲ ਦੇ ਵਿੱਚ ਜਦੋਂ ਪਨਪਣਗੇ ਤਾਂ ਸੱਚ ਮੰਨਣਾ ਉਹਨਾਂ ਦੀ ਖੂਬਸੂਰਤੀ ਬਹੁਤ ਹੀ ਵੱਖਰੀ ਹੋ ਜਾਂਦੀ ਹੈ ਜੇ ਨਹੀਂ ਯਕੀਨ ਤਾਂ ਤੁਸੀਂ ਜ਼ਰੂਰ ਇੱਕ ਵਾਰੀ ਤਜਰਬਾ ਕਰਕੇ ਦੇਖੋ ਕਮੈਂਟ ਬਾਕਸ 'ਚ ਮੈਨੂੰ ਦੱਸੋ ਕਿ ਕੀ ਇਸ ਦੇ ਨਾਲ ਤੁਹਾਨੂੰ ਕੋਈ ਫਰਕ ਪਿਆ ਅਗਰ ਨਹੀਂ ਫਰਕ ਪਿਆ ਤਾਂ ਫਿਰ ਮੈਂ ਤੁਹਾਨੂੰ ਇੱਕ ਇਹੋ ਜਿਹੀ ਟੈਕਨੀਕ ਦੱਸਾਂਗੀ ਜੋ ਅਗਲੇ ਵੀਡੀਓ ਦੇ ਵਿੱਚ ਤੁਸੀਂ ਵੇਖੋਗੇ ਔਰ ਮੈਨੂੰ ਇਹ ਜ਼ਰੂਰ ਦੱਸਣਾ ਹੈ ਕਿ ਹੋਰ ਕਿਹੜੇ ਟੋਪਿਕ ਦੇ ਉੱਤੇ ਤੁਸੀਂ ਚਾਹੁੰਦੇ ਹੋ ਕਿ ਮੈਂ ਵੀਡੀਓਜ਼ ਬਣਾਵਾਂ ਔਰ ਇੰਨਾ ਪਿਆਰ ਤੁਸੀਂ ਵੀਡੀਓਜ਼ ਨੂੰ ਦੇ ਰਹੇ ਹੋ ਥੈਂਕ ਯੂ ਵੈਰੀ ਮੱਚ ਐਂਡ ਆਈ ਹੋਪ ਕਿ ਇਹ ਤੁਹਾਡੀ ਜ਼ਿੰਦਗੀ ਦੇ ਵਿੱਚ ਹੈਲਪ ਕਰਨਗੀਆਂ ਅਗਰ ਰਿਸ਼ਤਿਆਂ ਦੇ ਵਿੱਚ ਕਿਧਰੇ ਕੋਈ ਪ੍ਰੋਬਲਮ ਹੈ ਤਾਂ ਆ ਵੀਡੀਓ ਆਪਣੇ 4 ਜਾਂ 5 ਦੋਸਤਾਂ ਨੂੰ ਭੇਜਣਾ ਹੋ ਸਕਦਾ ਉਹਨਾਂ ਦੇ ਰਿਸ਼ਤਿਆਂ 'ਚ ਕੋਈ ਬਦਲਾਵ ਆਵੇ ਅਤੇ ਕੁਦਰਤ ਤੁਹਾਡੀ ਮਦਦ ਇਸ ਰਾਹੀਂ ਕਰ ਦੇਵੇ ਥੈਂਕ ਯੂ ਵੈਰੀ ਮੱਚ ਐਂਡ ਸੈਲੀਬ੍ਰੇਟ ਲਾਈਫ